आओ बच्चों, तुहाडा बहुत स्वागत है अज दी क्लास च। आपां वेलकम लाइफ किताब पहली जमात दी ओदा पंजवां पार्ट 5th लैसन शुरू करन जा रहे हैं, जेड़ा की है लव फॉर बर्ड्स एंड एनिमल्स। बर्ड्स जाने की पंछियां अते जानवरां। एनिमल्स नूं पंजाबी च कहीदा जानवर। पंछियां अते जानवरां ਲਈ ਪਿਆਰ। ਲਵ ਜਾਨੀ ਕਿ ਪਿਆਰ। ਹੁਣ ਸਾਨੂੰ ਕੰਮ ਕਿਹਾ ਗਿਆ ਮੈਚ ਦ ਕਾਲਮ, ਜਾਨੀ ਕਿ ਕਾਲਮ ਨੂੰ ਮੈਚ ਕਰੋ। ਇੱਥੇ ਸਾਨੂੰ ਕੁਝ ਜਾਨਵਰ ਲਿਖੇ ਹੋਏ ਨੇ, ਆਪਾਂ ਉਹਨਾਂ ਨੂੰ ਪੜਾਂਗੇ, ਪੰਜਾਬੀ ਚ ਸਮਝਾਂਗੇ ਤੇ ਉਹਨਾਂ ਨੂੰ ਇੱਥੇ ਮੈਚ ਕਰਾਂਗੇ। ਸਭ ਤੋਂ ਪਹਿਲਾਂ ਹੈ ਜੀ ਪੈਰਟ। ਪੈਰਟ ਨੂੰ ਤੋਤਾ ਕਿਹਾ ਜਾਂਦਾ ਹੈ ਪੰਜਾਬੀ ਚ। ਤੁਹਾਨੂੰ ਕਿਤੇ ਪੈਰਟ ਦਿਖਾਈ ਦੇ ਰਿਹਾ ਇੱਥੇ? हाँ जी, इनू आपां 1 नंबर दे देंगे। 1 2 3 4 5 ते 6। हुण आपां लाइनां नहीं मारनियां, आपां की करना है 1 2 3 4 5 6 उत्थे भी लिख देना है। शुरू करते हैं पैरट तो। सब तो पहला मैनू पैरट दिखाई दे रहा है, आ रहा जी एक पैरट। अगला है पीकॉक, पंजाबी च कहीदा है मोर, ਜਿਹੜਾ ਨੱਚਦਾ ਹੈ ਜਦ ਬਾਰਿਸ਼ ਆਂਦੀ ਹੈ। ਤਾਂ ਮੈਨੂੰ ਆ ਰਿਹਾ ਪੀਕॉक ਦਿਖ ਗਿਆ, ਇੱਥੇ ਮੈਂ 2 ਲਿਖ ਦਿੰਦੀ ਹਾਂ। ਕਿੰਨਾ ਸਾਫ਼ ਲੱਗ ਰਿਹਾ ਹੈ। ਅੱਗੇ ਹੈ ਡੌਗ, ਯਾਨੀ ਕਿ ਕੁੱਤਾ। ਆਪਣੇ ਘਰਾਂ 'ਚ ਵੀ ਹੁੰਦਾ। ਕੁੱਤਾ ਕਿੱਥੇ ਹੈਗਾ ਹੈ ਜੀ? ਕੁੱਤਾ ਆ ਰਿਹਾ, ਕੁੱਤਾ 3 ਨੰਬਰ। ਅਗਲਾ ਹੈ ਬਫਲੋ। ਇਹ ਆਪਾਂ ਪੰਜਾਬੀ 'ਚ ਇਹਨੂੰ ਕਹੀਦਾ ਹੈ ਮੱਝ। ਤੇ ਬਫਲੋ ਮੈਨੂੰ ਆ ਲੱਗ ਰਹੀ ਹੈ 4 ਨੰਬਰ। ਫਿਰ ਹੈ ਜੀ ਇੱਕ ਪੰਛੀ ਸਪੈਰੋ। ਪੰਜਾਬੀ ਚ ਆਪਾਂ ਚਿੜੀ ਵੀ ਕਹਿ ਸਕਦੇ ਆ। ਸਪੈਰੋ ਆ ਰਿਹਾ ਇੱਥੇ ਉੱਤੇ 5। ਅਗਲਾ ਹੈ ਗੋਟ। ਦੇਖੋ ਬੱਚਿਓ, ਸਪੈਰੋ ਤੇ ਪਿਜਨ ਚ ਕੀ ਫਰਕ ਹੁੰਦਾ ਹੈ ਹੁਣੇ ਮੈਂ ਦੱਸਾਂਗੀ, ਪਰ ਦੋਨੋਂ ਚਿੜੀ ਹੁੰਦੀਆਂ। ਆ 7 ਨੰਬਰ ਵੀ ਆ ਗਿਆ। ਅਗਲਾ ਹੈ ਜੀ ਗੋਟ। ਜੇ ਤੁਹਾਨੂੰ ਪਤਾ ਹੈ ਪੰਜਾਬੀ ਚ ਕੀ ਕਹਿੰਦੇ ਜਰੂਰ ਦੱਸਿਓ। ਮੈਨੂੰ ਤਾਂ ਲੱਗਦਾ ਹੈ ਬੱਕਰੀ ਕਹੀਦਾ। ਬੱਕਰੀ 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 ਆ ਰਹੀ ਬੱਕਰੀ 6 ਨੰਬਰ। ਕਾਓ, ਜਾਨੀ ਕਿ ਜਿਹਨੂੰ ਆਪਾਂ ਪੂਜਦੇ ਵੀ ਹੈਗੇ ਆ, ਗਾਂ 7 ਨੰਬਰ ਮੈਨੂੰ ਆ ਰਹੀ 7 ਨੰਬਰ ਗਾਂ। 8 ਨੰਬਰ ਤੇ ਹੈਗਾ ਹੈ ਪਿਜਨ। ਤੁਸੀਂ ਆਪਣੇ ਘਰਾਂ ਚ ਵੀ ਦੇਖਿਆ ਹੋਏਗਾ, ਜਿਹਨੂੰ ਆਪਾਂ ਕਹੀਦਾ ਕਬੂਤਰ। ਹੁਣ ਇਹ ਕਬੂਤਰ ਆਪਾਂ ਇਹਨੂੰ ਵੀ ਕਹਿ ਸਕਦੇ ਹਾਂ 8 ਨੰਬਰ। ਆ ਹੋ ਗਿਆ ਜੀ ਕਬੂਤਰ ਤੇ ਆ 5 ਨੰਬਰ ਤੁਹਾਡਾ ਹੋ ਗਿਆ ਚਿੜੀ। ਠੀਕ ਹੈ ਬੱਚਿਓ, ਪਿਜਨ ਨੂੰ ਆਪਾਂ ਕਬੂਤਰ ਕਹਿ ਸਕਦੇ ਆ। ਜਿਹੜਾ ਤੁਸੀਂ ਦੇਖਦੇ ਹੁੰਦੇ ਕਾਲੇ ਜਿਹੇ ਰੰਗ ਦਾ ਹੁੰਦਾ ਉਹ ਕਬੂਤਰ ਹੁੰਦਾ। ਤੇ ਆ ਮੈਂ ਕਬੂਤਰ ਬਣਾਤਾ ਤੇ ਇਹ ਹੈਗਾ ਸਾਡੀ ਚਿੜੀ। ਠੀਕ ਹੈ ਬੱਚਿਓ, ਹੁਣ ਆਪਾਂ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰ ਫੇਰ ਤੋਂ ਸਾਰੇ ਜਾਨਵਰਾਂ ਦੇ ਨਾਂ ਯਾਦ ਕਰ ਲੈਂਦੇ ਆ। ਪੈਰਟ ਤੋਤਾ, ਪੀਕॉक मोर, डॉग कुत्ता, बफलो मज, स्पैरो चिड़ी, गोट बकरी, काओ गां, पिजन कबूतर। अगे बढ़ते हैं फॉर द टीचर, यानी कि अध्यापक लई। At first, the teacher will check the matching done by the students. पहला अध्यापक विद्यार्थियों द्वारा किते मैच दी जांच करेगा भी तुसी ऊपर मैचिंग किवें कीती है, ठीक भी कीती है या नहीं। Then the teacher will ask every student about his या मुंडे दे या कुड़ी दे his her favorite bird and animal। तद अध्यापक हर विद्यार्थी ਨੂੰ ਉਸ ਦੇ ਪਸੰਦੀਦਾ ਪੰਛੀ ਅਤੇ ਜਾਨਵਰ ਬਾਰੇ ਪੁੱਛੇਗਾ।
The teacher will write names of students' favorite animals and birds on the board. ਉਸ ਤੋਂ ਬਾਅਦ ਅਧਿਆਪਕ ਬੋਰਡ ਤੇ ਵਿਦਿਆਰਥੀਆਂ ਦੇ ਮਨਪਸੰਦ ਜਾਨਵਰਾਂ ਅਤੇ ਪੰਛੀਆਂ ਦੇ ਨਾਂ ਲਿਖਣਗੇ। ਠੀਕ ਹੈ, ਤੁਹਾਨੂੰ ਪੁੱਛਣਗੇ ਵੀ ਤੁਹਾਨੂੰ ਕਿਹੜਾ ਜਾਨਵਰ ਜਾਂ ਪੰਛੀ ਪਸੰਦ ਹੈ, ਫਿਰ ਉਹਦਾ ਨਾਂ ਬੋਰਡ ਤੇ ਲਿਖਣਗੇ। The teacher will give a brief introduction about these birds and animals. ਇਹਦਾ ਮਤਲਬ ਇਹ ਹੈਗਾ ਹੈ ਵੀ ਜਿਹੜੇ ਤੁਹਾਡੇ ਟੀਚਰ ਨੇ ਉਹ ਇਸ ਬਾਰੇ ਜਾਣਕਾਰੀ ਵੀ ਦੇਣਗੇ ਵੀ ਆ ਕਿਹੜੇ ਪੰਛੀ ਨੇ, ਕਿਹੜੇ ਜਾਨਵਰ ਨੇ। ਅਧਿਆਪਕ ਇਹਨਾਂ ਪੰਛੀਆਂ ਤੇ ਜਾਨਵਰਾਂ ਬਾਰੇ ਇੱਕ ਸੰਖੇਪ ਜਾਣ ਪਛਾਣ ਦੇਣਗੇ ਤੁਹਾਨੂੰ। By explaining the nature of these birds and animals, the teacher will try to develop a sense of love and kindness towards them among the students. ਇਹਨਾਂ ਪੰਛੀਆਂ ਅਤੇ ਜਾਨਵਰਾਂ ਦੇ ਸੁਭਾਅ ਬਾਰੇ ਦੱਸਣਗੇ। ਫਿਰ ਅਧਿਆਪਕ ਵਿਦਿਆਰਥੀਆਂ ਵਿੱਚ ਪਿਆਰ ਅਤੇ ਦਿਆਲਤਾ ਦੀ ਭਾਵਨਾ ਪੈਦਾ ਕਰਨ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਜਾਨਵਰਾਂ ਨੂੰ ਵੀ ਪਿਆਰ ਕਰਨਾ ਚਾਹੀਦਾ। ਠੀਕ ਹੈ ਬੱਚਿਓ, ਅੱਗੇ ਪੜ੍ਹਦੇ ਹਾਂ। ਅੱਗੇ ਲਿਖਿਆ ਆਈਡੈਂਟੀਫਾਈ ਹੂ ਐਮ ਆਈ। ਆਈਡੈਂਟੀਫਾਈ ਦਾ ਮਤਲਬ ਪਛਾਣੋ, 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 ਪਛਾਣੋ ਮੈਂ ਕੌਣ ਹਾਂ। ਤਿਆਰ ਹੋ ਪਛਾਣਨ ਲਈ? ਚਲੋ ਸ਼ੁਰੂ ਕਰਦੇ ਹਾਂ। Students will sit on the floor in a circle. They will place index finger. ਬੇਟਾ index finger ਕਿਹੜੀ ਹੁੰਦੀ ਆ? ਤੁਹਾਡਾ ਅੰਗੂਠਾ ਹੋ ਗਿਆ। ਆ ਜਿਹੜੀ ਤੁਹਾਡੀ ਪਹਿਲੀ ਫਿੰਗਰ ਹੁੰਦੀ ਹੈ ਇਹਨੂੰ index finger ਕਹੀਦਾ। On the floor, either the teacher or a student will say loudly. ਹੁਣ ਇੱਥੇ ਲਿਖਿਆ ਗਿਆ ਹੈ ਪਛਾਣੋ ਕੌਣ ਮੈਂ, ਕੌਣ ਹਾਂ ਮੈਂ। ਵਿਦਿਆਰਥੀ ਇੱਕ ਚੱਕਰ ਵਿੱਚ ਫਰਸ਼ ਤੇ ਬੈਠਣਗੇ। ਉਹ ਆਪਣੀਆਂ ਉਂਗਲਾਂ ਫਰਸ਼ ਤੇ ਰੱਖਣਗੇ। ਜਾਂ ਤਾਂ ਅਧਿਆਪਕ ਜਾਂ ਵਿਦਿਆਰਥੀ ਉੱਚੀ ਆਵਾਜ਼ ਵਿੱਚ ਕਹਿਣਗੇ, ਜਿਵੇਂ ਆਪਾਂ ਖੇਡਦੇ ਹਾਂ ਗੇਮ। ਚਲੋ ਕਹਿ ਕੇ ਦੇਖਦੇ ਹਾਂ। ਕਰੋ ਫਲਾਈ, ਉੜ ਜਾ ਕਰੋ। ਫਿਰ ਉਸ ਤੋਂ ਬਾਅਦ ਕੀ ਹੋਏਗਾ? ਐਵਰੀ ਸਟੂਡੈਂਟ ਵਿਲ ਰੇਜ਼ ਹਿਜ਼ ਜਾਂ ਹਰ ਹੈਂਡ ਇਨ ਦ ਏਅਰ। ਹਰ ਵਿਦਿਆਰਥੀ ਹਵਾ ਵਿੱਚ ਆਪਣਾ ਹੱਥ ਵਡਾਏਗਾ ਜਾਂ ਉਡਾਏਗਾ ਜੇ ਉਹ ਪੰਛੀ ਜਾਂ ਜਾਨਵਰ ਉੜਦਾ ਹੋਇਆ। ਸਪੈਰੋ ਫਲਾਈ, ਚਿੜੀ ਉੜ। ਫਿਰ ਤੋਂ ਐਵਰੀ ਸਟੂਡੈਂਟ ਵਿਲ ਰੇਜ਼ ਹਿਜ਼ ਹਰ ਹੈਂਡ ਇਨ ਦ ਏਅਰ। ਹਰ ਵਿਦਿਆਰਥੀ ਹਵਾ ਵਿੱਚ ਆਪਣਾ ਹੱਥ ਵਧਾਏਗਾ। ਫਿਰ ਕੀ ਕਿਹਾ? ਇਹ ਵੀ ਉੜੇਗਾ, ਆ ਵੀ ਉੜੇਗਾ। ਬਫਲੋ ਫਲਾਈ, ਜਾਨੀ ਕਿ ਮੱਝ ਉੜ। ਹੁਣ ਮੈਨੂੰ ਪਤਾ ਹੈ ਮੱਝ ਤਾਂ ਉੜਦੀ ਨਹੀਂ, ਤੇ ਤੁਸੀਂ ਵੀ ਆਪਣਾ ਹੱਥ ਹਵਾ 'ਚ ਨਾ ਉਡਾ ਦਿਓ। ਅੱਗੇ ਵਧਦੇ ਹਾਂ। Some students will raise their hands in the air hastily or carelessly. ਕੁਝ ਵਿਦਿਆਰਥੀ ਜਲਦੀ ਜਾਂ ਫਿਰ ਲਾਪਰਵਾਹੀ। ਹੇਸਟੀਲੀ ਮਤਲਬ ਜਦ ਤੁਸੀਂ ਕੋਈ ਕੰਮ ਜਲਦੀ ਜਲਦੀ ਕਰਨਾ ਚਾਹੁੰਦੇ ਹੋ, ਜਲਦੀ, ਜਾਂ ਫਿਰ ਲਾਪਰਵਾਹੀ ਜਦ ਧਿਆਨ ਨਹੀਂ ਦਿੰਦੇ। ਲਾਪਰਵਾਹੀ ਵਿੱਚ ਹਵਾ ਵਿੱਚ ਆਪਣਾ ਹੱਥ ਉਡਾਣਗੇ। Other children will laugh over that. ਹੋਰ ਬੱਚੇ ਉਸ ਤੇ ਕੀ ਕਰਨਗੇ? ਹੱਸਣਗੇ। In this way, the teacher will explain that a buffalo can walk on the earth, but cannot fly in the sky. ਜਦ ਬੱਚੇ ਗਲਤ ਤਰੀਕੇ ਨਾਲ ਬਫਲੋ ਉੜ, ਮੱਝ ਉੜ ਤੇ ਆਪਣਾ ਹੱਥ ਚੱਕਣਗੇ ਤੇ ਬਾਕੀ ਹੱਸਣਗੇ, ਇਸ ਤਰੀਕੇ ਨਾਲ ਅਧਿਆਪਕ ਸਮਝਾਣਗੇ ਕਿ ਇੱਕ ਮੱਝ ਧਰਤੀ ਤੇ ਚੱਲ ਸਕਦੀ ਹੈ, ਜ਼ਮੀਨ ਤੇ ਚੱਲ ਸਕਦੀ ਹੈ, ਪਰ ਉਹ ਉੜ ਨਹੀਂ, ਬਿਲਕੁਲ ਵੀ ਨਹੀਂ ਉੱਡ ਸਕਦੀ। ਠੀਕ ਹੈ ਬੱਚਿਓ, ਤੇ ਪਹਿਲਾ ਕੰਮ ਕੀ ਹੋ ਗਿਆ? In this way, the game will continue with more names of animals and birds. ਇਸ ਤਰ੍ਹਾਂ ਖੇਡ ਜਾਨਵਰਾਂ ਅਤੇ ਪੰਛੀਆਂ ਦੇ ਹੋਰ ਨਾਵਾਂ ਨਾਲ ਜਾਰੀ ਰਹੇਗਾ। ਜਿਵੇਂ ਕੋਈ ਕਹੇਗਾ ਪੈਰਟ ਉੜ, ਫਿਰ ਕਹੇਗਾ ਕਾਓ ਉੜ, ਤੇ ਜਿਹੜੇ ਉਡਾ ਦੇਣਗੇ
गलत ते बाकी उन्हां ते हसणगे, फिर उन्हां नूं अपनी गलती दा पता चलेगा भी जल्दबाजी नहीं करनी, लापरवाही भी नहीं करनी। थ्रू दिस गेम, इस खेड करके स्टूडेंट्स विल आइडेंटिफाई एनिमल्स या बर्ड्स दैट कैन फ्लाई, जिहड़े उड़ सकदे ने, एंड डिफरेंशिएट बिटवीन एनिमल्स एंड बर्ड्स। इस खेड दे द्वारा विद्यार्थी जानवरां या पंछियां दी पछाण करनगे ਜਿਹੜੇ उड़ सकते ने ਅਤੇ ਉਹਨਾਂ ਵਿਚਕਾਰ फर्क कर सकते हैं। ठीक है, कि आ उड़ सकता है, नहीं उड़ सकता, जानवर आह पंछी है। अगे आफ्टर दैट students will identify sounds made by birds and animals. Students can make this game more interesting by producing sounds of their favorite birds or animals. ਇਹ ਤਾਂ ਬਹੁਤ ਮਜ਼ੇਦਾਰ ਹੈ। ਉਸ ਤੋਂ ਬਾਅਦ ਵਿਦਿਆਰਥੀ ਪੰਛੀਆਂ ਅਤੇ ਜਾਨਵਰਾਂ ਦੁਆਰਾ ਜਦ ਪਛਾਣ ਹੋ ਜਾਏਗੀ, ਉਹਨਾਂ ਦੀ ਆਵਾਜ਼ਾਂ ਦੀ ਪਛਾਣ ਕਰਨਗੇ। ਵਿਦਿਆਰਥੀ ਜਿਹੜੇ ਨੇ ਫਿਰ ਇਹਨੂੰ ਗੇਮ ਨੂੰ ਆਪਣੀ ਪਸੰਦੀਦਾ ਪੰਛੀਆਂ ਜਾਂ ਜਾਨਵਰਾਂ ਦੀ ਆਵਾਜ਼ ਕੱਢ ਕੇ ਹੋਰ ਵਧੀਆ ਬਣਾ ਸਕਦੇ ਨੇ। ਤੇ ਇਦਾਂ ਕਰਕੇ ਤੁਸੀਂ ਅੱਗੇ ਅੱਗੇ ਖੇਡ ਸਕਦੇ ਹੋ। ਵੀ ਜਿਹੜਾ ਵੀ ਪੰਛੀ ਜਾਂ ਜਾਨਵਰ ਤੁਹਾਨੂੰ ਪਤਾ ਹੈ ਵੀ ਇਹ ਜੀ ਆਵਾਜ਼ ਕੱਢਦਾ, ਆ ਆਵਾਜ਼ ਕੱਢਦਾ, ਤੁਸੀਂ ਇਸ ਗੇਮ ਨੂੰ ਹੋਰ ਅੱਗੇ ਵਧਾ ਸਕਦੇ ਹੋ ਤੇ ਘਰ ਜਾ ਕੇ ਆਪਣੇ ਭੈਣ ਭਰਾ ਨਾਲ ਵੀ ਖੇਲ ਸਕਦੇ ਹੋ। ਠੀਕ ਹੈ ਬੱਚਿਓ, ਅਗਲਾ ਪਾਠ ਆਪਾਂ ਅਗਲੀ ਕਲਾਸ 'ਚ ਕਰਾਂਗੇ। ਤਦ ਤੱਕ ਆਪਣਾ ਧਿਆਨ ਰੱਖੋ।